थोड़े पहले गल करते पे थे कि धर्म कोई भी है, सारे धर्म मनुखों जो सिखाते हैं और सिर्फ सिखाते प्या योजा जरा उपरला जरा मिस्टर दिनेश जी ने के डी सी थिएटर स्टूडियो तो शुरू किया है कि जिन्हें भी नॉर्मल परसन है जो मार्केट नहीं पर सकते या फिर वो सोचते रहते हैं कि कितों लीए कितों ना लीए तो इन्होंने जो उपरला शुरू किया है कि यूथ न धर्म के नाल जोड़िए कि जो धर्म ना जुड़ोगे तो ही संस्कार आएंगे। तो इस उपराले वास्ते पहला तो जिते मैं दिनेश जी को बहुत बहुत बधाई देता हाँ बहुत इन्होंने मालवा दिता कि इन्होंने इन्ना सारा उपराला किया तो उस मैं धन्यवाद करता सरदार रणजीत सिंह ढिल्लों जी का ये विचार हमेशा साढ़े साथ देने आते हैं है। तो सू सपोर्ट करते हैं तो सूँ यही होंगे कि इन्होंने स्कूल आवाज़ जी है वो होर भी लोगों तक पहुँच जाती है तो वह भी साढ़े नाल ये सोचते हैं कि असं भी कोई इतना इवेंट करिए कई लोगों को यह लगता है कि जो आप दिखाते हैं तो यह शो ऑफ है पर मैं तुम दस दवा शो करना इस भी जरूरी होता कि जो अज असी करते पे हाँ जो वो अपनी पब्लिसिटी वास्ते भी दोगे तो समाज का भला ही होंगे ना चाहे असं लंगर लाइए चाहे असं ट्रिप कटीए चाहे असं अज भगवत गीता कर रहे हैं तो मैं बेनती कराँगा सब तो पहला तो सरदार रणजीत सिंह ढिल्लों जी कि सूँ इन बारे कुछ दसे तो संचालक ने प्राप्त कर रहे हैं ज्ञान बंट रहे हैं वो सारे के मेरे भी साथी आज बहुत खुशी का मौका भगवान कृष्ण जी महाराज जो तृतीय युग के अवतार सन द्वापर युग के अवतार सन उन्हों का जीवन वर्णन उन्होंने मनुखता लिए देन उन्होंने श्लोक उन्होंने कथन वो जो भगवत गीता जी दर्ज ने उस जिद तो सूँ ज्ञान मिल सकता सृष्टि का संसार विचरण का रिश्तों का वो सारा एक महान ग्रंथ वो अज साडे यूथ वास्ते खास करके वर्णन का जो उपराला किया ये बहुत बधाई के पात्र ने और अज इस गल की लोड़ है क्योंकि पुरातन समय के काम जी साड़ियाँ दादी के नानी माँ वो करदियां हुंदियां सी जो टीवी नहीं सी उस वेले शाम के टाइम जो रोटी खाने तो बाद टाइम बचता सी कुछ सौ तो पहला तो फिर बुजुर्ग जो सा सूरबीर योधे पीर पैगंबर औलिए भगवान उन्होंने जीवन विवरण उन्होंने जो कथावान सुनाइया जाया करदियां सी बातों के रूप कहानियों के रूप के बच्चों को पता लग जाता भी साढ़े पैगंबर साढ़े लिए करके गए सानू की मैसेज देके गए ने की रस्ता दिखा के गए पर जो तो टीवी का युग आया सारे जाने वो खचत हो गए खचत उदू असी चीज़ा भुल गए अज साड़िया दुशवारियों का कारण यह बन गया कि असी धर्म तो दूर होते जाने रिश्ते खत्म हो जा रहे सत्कार घटता जा रहा
ਔਰ ਜੋ ਅਸੀਂ ਟੀਵੀ ਵਿੱਚ ਵੇਖਦੇ ਹਾਂ ਉਹ ਸਾਡੇ ਘਰਾਂ 'ਚ ਵਾਪਰ ਰਿਹਾ। ਹੁਣ ਉਸ ਤੋਂ ਵੀ ਅੱਗੇ ਗੱਲ ਚਲੀ ਗਈ ਜਾ ਕੇ ਤਾਂ ਆਪਾਂ ਸ਼ਾਮ ਨੂੰ ਟੀਵੀ ਦੇਖਦੇ ਸੀ, ਘਰ ਜਾ ਕੇ ਟੀਵੀ ਦੇਖਦੇ ਸੀ, ਸਮਾਂ ਮਿਲਦਾ ਤਾਂ ਦੇਖਦੇ ਸੀ। ਹੁਣ ਜਿਹੜਾ ਸਾਡੇ ਹੱਥ ਵਿੱਚ ਆਇਆ ਇੰਸਟਰੂਮੈਂਟ, ਇਹ ਇੰਸਟਰੂਮੈਂਟ ਨੇ ਸਾਨੂੰ ਬਿਲਕੁਲ ਹੀ ਅਲੱਗ ਥਲੱਗ ਕਰ ਦਿੱਤਾ। ਹਰੇਕ ਵਿਅਕਤੀ ਆਪਣੇ ਆਪ ਦੇ ਵਿੱਚ ਬਿਜ਼ੀ ਹੋ ਗਿਆ ਅਤੇ ਆਪਣੇ ਆਪ ਜੋਗਾ ਰਹੇ। ਇਹ ਪਤਾ ਨਹੀਂ ਹੁਣ ਕੀ ਇਹ ਆਪਾਂ ਕਹਿੰਦੇ ਪਿਛਲੇ ਸਮੇਂ ਦੇ ਵਿੱਚ ਬੜੀ ਭੈੜੀ ਬਿਮਾਰੀ ਨਸ਼ਿਆਂ ਦੀ ਗੱਲ ਕਰਦੇ ਹੁੰਦੇ ਸੀ ਵੀ ਨਸ਼ੇ ਨੌਜਵਾਨ ਕਰਨ ਲੱਗ ਗਏ ਜੀ, ਨਸ਼ਿਆਂ ਵਾਲੇ ਹੋ ਗਿਆ ਜੀ, ਨਸ਼ਿਆਂ ਨਾਲ ਹੋ ਗਿਆ ਜੀ, ਹਟਾਉਣੇ ਚਾਹੀਦੇ ਨੇ ਜੀ, ਕੋਸ਼ਿਸ਼ ਹੋਣੀ ਚਾਹੀਦੀ ਅਸੀਂ ਨਸ਼ਾ ਛਡਾਊ ਕੇਂਦਰ ਬਣ ਗਏ। ਪਰ ਜੋ ਨਸ਼ਾ ਅੱਜ ਸਾਡੇ ਕੋਲ ਮੋਬਾਈਲ ਦੇ ਐਪਾਂ ਦਾ ਵੱਖ ਵੱਖ ਤਰ੍ਹਾਂ ਦੇ ਜਿਹੜੇ ਐਪ ਨੇ, ਚਾਹੇ ਉਹ ਵਟਸਐਪ ਹੋਵੇ, ਚਾਹੇ ਫੇਸਬੁੱਕ ਹੋਵੇ, ਚਾਹੇ ਇੰਸਟਾਗ੍ਰਾਮ ਹੋਵੇ ਜਾਂ ਹੋਰ ਇਸ ਤਰ੍ਹਾਂ ਦੇ ਜਿਹੜੇ ਸੈਕੜੇ ਨੇ, ਅੱਜ ਜਿਹੜਾ ਇਹ ਨਸ਼ਾ ਸਾਨੂੰ ਲੱਗ ਗਿਆ ਉਹ ਤਾਂ ਚੰਦ ਲੋਕ ਸਨ, ਚੰਦ ਬੱਚੇ ਸਨ, ਪਰ ਹੁਣ ਹਰ ਇੱਕ, ਹੁਣ ਚੰਦ ਨੇ ਜਿਹੜੇ ਬਚੇ ਹੋਣਗੇ। ਅੱਗੇ ਚੰਦ ਨਸ਼ੇੜੀ ਸੀ, ਹੁਣ ਮੋਬਾਈਲ ਦੇ ਜਿਹੜਾ ਨਸ਼ੇ ਤੋਂ ਚੰਦ ਲੋਕ ਬਚੇ ਹੋਣਗੇ ਜਿਹੜੇ ਆਪਣੇ ਜੀਵਨ ਨੂੰ ਸਹੀ ਤਰੀਕੇ ਨਾਲ ਜੋ ਰਹੇ ਨੇ, ਨਹੀਂ ਤਾਂ ਅੱਜ ਸਭ ਤੋਂ ਵੱਧ ਅਡਿਕਟ ਹੋ ਗਏ ਨੇ ਅਤੇ ਇਹਦੇ ਤੋਂ ਨਿਕਲਣ ਦੀ ਬੜੀ ਲੋੜ। ਸੋ ਜੇ ਆ ਅੱਜ ਦੇਸ਼ ਉਹਨਾਂ ਨੇ ਉਪਰਾਲਾ ਕੀਤਾ ਵੀ ਸਾਨੂੰ ਧਰਮ ਦਾ ਵੀ ਗਿਆਨ ਹੋਣਾ ਚਾਹੀਦਾ, ਧਰਮ ਦੇ ਗਿਆਨ ਤੋਂ ਬਿਨਾਂ ਮਨੁੱਖ ਅਧੂਰਾ, ਕਿਉਂਕਿ ਅਸੀਂ ਇੱਥੇ ਗਿਆਨ ਹੀ ਧਰਮ ਦਾ ਹਾਸਲ ਕਰਨ ਵਾਸਤੇ ਆਏ ਹਾਂ। ਬਾਕੀ ਤਾਂ ਕਿਰਤ ਆ, ਕਿਰਤ ਜਿਉਂਦੇ ਰਹਿਣ ਵਾਸਤੇ ਕਰਨੀ ਹੈ, ਜੀਵਨ ਨੂੰ ਚਲਾਉਣ ਵਾਸਤੇ ਕਰਨੀ ਹੈ। ਇਹ ਸੰਪੂਰਨ ਸਾਡੇ ਕੋਲ ਸਿਰਫ ਅਤੇ ਸਿਰਫ ਕਿਰਤ ਹੀ ਨਹੀਂ ਹੈ, ਅਸੀਂ ਕਿਰਤ 'ਚ ਖਦਸ਼ ਹੋ ਕੇ ਸਭ ਕੁਛ ਭੁੱਲ ਜਾਈਏ। ਧਰਮ ਨੂੰ ਯਾਦ ਰੱਖਣਾ, ਧਰਮ ਦੇ ਅਨੁਸਾਰ ਚੱਲਣਾ, ਕਿਉਂਕਿ ਧਰਮ ਇੱਕ ਮਾਰਗ ਹੈ, ਇੱਕ ਪੰਥ ਹੈ, ਇੱਕ ਮਰਿਆਦਾ ਹੈ। ਮਰਿਆਦਾ ਵਿੱਚ ਰਹਿਣਾ ਸਾਨੂੰ ਧਰਮ ਸਿਖਾਉਂਦਾ। ਜਿਸ ਤਰ੍ਹਾਂ ਨਦੀ ਆ, ਨਦੀ ਵਗਦੀ ਆ ਦੋ ਕਿਨਾਰਿਆਂ ਦੇ ਵਿੱਚ, ਉਹਦੀ ਮਰਿਆਦਾ ਉਹਦੇ ਬੰਨਣ। ਜੇ ਨਦੀ ਕਿਨਾਰਿਆਂ ਵਿੱਚ ਚੱਲਦੀ ਜਾ ਰਹੀ ਆ ਤਾਂ ਮੰਜ਼ਿਲ 'ਤੇ ਪਹੁੰਚ ਜਾਂਦੀ ਆ, ਜਿੱਥੇ ਨਦੀ ਕਿਨਾਰੇ ਨੂੰ ਬ੍ਰੇਕ ਕਰਦੀ ਆ ਉਹ ਫਿਰ ਛੱਪੜ ਦਾ ਰੂਪ ਧਾਰਨ ਕਰ ਦਿੰਦੀ ਆ, ਫਿਰ ਉਹ ਮੰਜ਼ਿਲ 'ਤੇ ਨਹੀਂ ਪਹੁੰਚਦੀ। ਰਸਤੇ 'ਚ ਕਿਸੇ ਨਾਲੇ 'ਚ, ਕਿਸੇ ਟੋਭੇ 'ਚ, ਕਿਤੇ ਹੋਰ ਜਾ ਕੇ ਖਤਮ ਹੋ ਜਾਂਦੀ ਆ, ਔਰ ਉਹਦਾ ਸਵਰੂਪ ਖਤਮ ਹੋ ਜਾਂਦਾ, ਸਭ ਕੁਛ ਖਤਮ ਹੋ ਜਾਂਦਾ। ਅਤੇ ਆਪਾਂ ਛੱਪੜਾਂ ਛੁੱਪੜਾਂ ਦਾ ਹਾਲ ਵੇਖਦੇ ਹਾਂ ਵੀ ਕਿਸ ਤਰ੍ਹਾਂ ਟ੍ਰੀਟ ਕਰਦੇ ਆ, ਨੱਕ ਬੰਦ ਕਰਕੇ ਕਈ ਵਾਰੀ ਛੱਪੜਾਂ ਕੋਲ 'ਚ ਲੰਘਣਾ ਪੈਂਦਾ। ਜਿਹੜਾ ਮਰਿਆਦਾ ਵਿੱਚ ਨਹੀਂ, ਜਿਹੜਾ ਧਾਰਮਿਕ ਮਰਿਆਦਾ ਵਿੱਚ ਨਹੀਂ ਜੀਵਨ ਵਿਚਰ ਕਰ ਰਿਹਾ, ਉਹਦਾ ਹਾਲ ਇਹ ਹੁੰਦਾ ਜਿੱਦਾਂ ਨਦੀ ਦੇ ਵਿੱਚੋਂ ਵਿਛੜਿਆ ਹੋਇਆ ਪਾਣੀ, ਔਰ ਪਾਣੀ ਦੇ ਕਿਸ ਤਰ੍ਹਾਂ ਦੁਰਗਤ ਹੁੰਦੀ ਆਪਾਂ ਸਾਰੇ ਜਾਣਦੇ। ਮੰਜ਼ਿਲ 'ਤੇ ਪਹੁੰਚਣਾ ਤਾਂ ਮਰਿਆਦਾ ਵਿੱਚ ਰਹਿਣਾ ਪਊਗਾ। ਧਰਮ ਸਾਨੂੰ ਮਰਿਆਦਾ ਸਿਖਾਉਂਦਾ, ਧਾਰਮਿਕ ਗ੍ਰੰਥ ਇਸ ਗੱਲ ਦੀ ਗਵਾਹੀ ਦਿੰਦੇ, ਧਾਰਮਿਕ ਗ੍ਰੰਥ ਜਿਹੜੇ ਨੇ ਸਾਡੇ ਪੜ੍ਹਨੇ ਚਾਹੀਦੇ, ਵੱਖ ਵੱਖ ਧਾਰਮਿਕ ਗ੍ਰੰਥ ਵੱਖ ਵੱਖ ਤਰੀਕਿਆਂ ਦਾ ਸਾਨੂੰ ਜੀਵਨ ਜਿਉਣ ਦਾ ਢੰਗ ਦੱਸਦੇ। ਸੋ ਉਹਨਾਂ ਦੀ ਜਿੱਥੇ ਜਿੱਥੇ ਧਾਰਮਿਕ ਗ੍ਰੰਥ ਆਪਾਂ ਪੜ੍ਹਨਾ ਉੱਥੇ ਉਹਦਾ ਸਤਿਕਾਰ ਵੀ ਕਰਨਾ, ਸਤਿਕਾਰ ਸਾਰੇ ਧਰਮਾਂ ਦਾ ਕਰਨਾ ਚਾਹੀਦਾ, ਧਰਮ ਦੇ ਕਿਸੇ ਵੀ ਧਰਮ ਦੇ ਗ੍ਰੰਥ ਦਾ ਸਾਨੂੰ ਨਿਰਾਦਰ ਕਰਨਾ ਨਹੀਂ ਚਾਹੀਦਾ। ਵੈਸੇ ਤਾਂ ਸ਼ਬਦ ਵੀ ਜਿਹੜਾ ਸ਼ਬਦ ਆ ਜਿਹੜਾ ਆਪਾਂ ਨੂੰ ਗਿਆਨ ਦਿੰਦਾ, ਕਿਤੇ ਵੀ ਹੋਵੇ, ਕਿਸੇ ਵੀ ਰੂਪ 'ਚ ਹੋਵੇ, ਆਪਾਂ ਸਵੇਰੇ ਅਖਬਾਰ ਪੜ੍ਹਦੇ ਹਾਂ ਉਹ ਵੀ ਸ਼ਬਦ ਰਾਹੀਂ ਸਾਨੂੰ ਗਿਆਨ ਮਿਲਦਾ ਵੀ ਅੱਜ ਕੀ ਵਾਪਰਿਆ, ਘਟਨਾ ਕੀ ਵਾਪਰੀ, ਸ਼ਬਦ ਰਾਹੀਂ ਮਿਲਦਾ ਨਾ ਗਿਆਨ। ਜੇ ਇਕੱਲਾ ਅਖਬਾਰ ਦਾ ਨਿੱਜੀ ਸਿਰਫ ਪਲੇਨ ਪੇਪਰ ਆ ਜਾਵੇ ਸਾਨੂੰ ਕੀ ਪਤਾ ਲੱਗਣਾ ਵੀ ਕੀ ਆ, ਪੇਪਰ ਦੀ ਕੋਈ ਮਹੱਤਤਾ ਨਹੀਂ, ਮਹੱਤਤਾ ਸ਼ਬਦ ਦੀ ਆ। ਜੇ ਸ਼ਬਦ ਹੈ ਤਾਂ ਸਾਨੂੰ ਗਿਆਨ ਮਿਲਣਾ, ਨਹੀਂ ਨਹੀਂ ਮਿਲਣਾ। ਨੀਲ ਨੀਲ ਪੱਥਰ ਲੱਗਿਆ ਹੋਵੇ ਉਹਦੇ ਉੱਤੇ ਕੁਛ ਲਿਖਿਆ ਨਾ ਹੋਵੇ, ਉਕਰਿਆ ਨਾ ਹੋਵੇ, ਅਸੀਂ ਮੰਜ਼ਿਲ 'ਤੇ ਨਹੀਂ ਪਹੁੰਚ ਸਕਦੇ। ਜੇ ਇੱਕ ਮੀਲ ਪੱਥਰ 'ਤੇ ਲਿਖਿਆ ਹੋਵੇ ਦਿੱਲੀ 327 ਕਿਲੋਮੀਟਰ, 326 ਕਿਲੋਮੀਟਰ, ਅੱਗੇ ਜਾ ਕੇ ਬੋਰਡ ਲੱਗਿਆ ਵੀ ਦਿੱਲੀ ਜਾਣਾ ਤਾਂ ਇੱਧਰ ਨੂੰ ਮੁੜ ਜਾਓ, ਮੀਲ ਪੱਥਰ ਸਾਨੂੰ ਇਸ਼ਾਰੇ ਕਰਦਾ ਵੀ ਤੁਸੀਂ ਜਿੱਧਰ ਨੂੰ ਜਾ ਰਹੇ ਹੋ ਹੁਣ ਇੰਨਾ ਕੁ ਰਹਿ ਗਿਆ। ਅਤੇ ਜੇ ਮੀਲ ਪੱਥਰ ਇਕੱਲੇ ਪੱਥਰ ਹੋਣ, ਉਹਨਾਂ ਉੱਤੇ ਕੁਛ ਉਕਰਿਆ ਨਾ ਹੋਵੇ, ਸ਼ਬਦ ਨਾ ਹੋਵੇ, ਫਿਰ ਸਾਨੂੰ ਕੁਛ ਗਿਆਨ ਨਹੀਂ ਮਿਲ ਸਕਦਾ, ਅਸੀਂ ਉਹ ਪੱਥਰ ਵੱਲ ਵੇਖ ਕੇ ਮੰਜ਼ਿਲ 'ਤੇ ਨਹੀਂ ਪਹੁੰਚ ਸਕਦੇ। ਅਸੀਂ ਮੰਜ਼ਿਲ 'ਤੇ ਪਹੁੰਚ ਰਹੇ ਹਾਂ ਤਾਂ ਸ਼ਬਦ ਵੱਲ ਦੇਖ ਕੇ। ਸੋ ਇਸ ਕਰਕੇ ਸ਼ਬਦ ਸਾਡੇ ਲਈ ਬਹੁਤ ਮਹੱਤਵ ਰੱਖਦਾ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸ਼ਬਦ ਨੂੰ ਗੁਰੂ ਕਿਹਾ, ਸ਼ਬਦ ਗੁਰੂ ਸੁਰਤ ਤੋਂ ਜਿੰਦ,
ਤਾਂ ਸਾਡੀ ਸੁਰਤ ਵਾ ਜਿਹੜੀ ਇਹ ਸ਼ਬਦ ਦੇ ਰਾਹੀਂ ਸਾਡਾ ਸਭ ਕੁਛ ਸਾਡੇ ਲਈ ਹੈ ਜੋ ਅਸੀਂ ਤਰੱਕੀ ਕਰ ਰਹੇ ਹਾਂ ਡਾਕਟਰ ਆ ਇੰਜੀਨੀਅਰ ਆ ਵਕੀਲ ਆ ਉਹ ਆਪਣਾ ਕਿੱਤਾ ਕਾਹਦੇ ਰਾਹੀਂ ਕਰਦੇ ਸ਼ਬਦ ਰਾਹੀਂ ਕਰਦੇ ਸ਼ਬਦ ਹੀ ਸੰਸਾਰ ਦਾ ਗੁਰੂ ਆ ਸ਼ਬਦ ਹੀ ਸੰਸਾਰ ਨੂੰ ਚਲਾ ਰਿਹਾ ਇਹ ਸੰਸਾਰ ਜਿਹੜਾ ਚੱਲ ਰਿਹਾ ਸ਼ਬਦ ਨਾਲ ਚੱਲ ਰਿਹਾ ਸੋ ਇਸ ਕਰਕੇ ਜਿਹੜਾ ਗੀਤਾ ਜੀ ਵਿੱਚ ਵੀ ਸ਼ਬਦ ਨੇ ਇਹਨਾਂ ਸ਼ਬਦਾਂ ਦਾ ਅਧਿਐਨ ਕਰਨਾ ਚਾਹੀਦਾ ਉਹਦੇ ਅਨੁਸਾਰ ਆਪਣਾ ਜੀਵਨ ਢਾਲਣਾ ਚਾਹੀਦਾ ਸਾਡੇ ਲਈ ਕੀ ਕੀਤਾ ਗਿਆ ਸਾਨੂੰ ਪਤਾ ਲੱਗਣਾ ਹੋਣਾ ਚਾਹੀਦਾ ਤਾਂ ਜੋ ਅਸੀਂ ਕਈ ਵਾਰੀ ਛਿੜਕੀਏ ਹਾਂ ਅਸੀਂ ਰਸਤੇ ਤੋਂ ਭਟਕੀਏ ਹਾਂ ਅਸੀਂ ਕਿਸੇ ਦਾ ਨਿਰਾਦਰ ਨਾ ਕਰੀਏ ਕਿਸੇ ਵਾਲੇ ਮਾੜਾ ਨਾ ਕਹੀਏ ਦੇਖੋ ਸਾਡੀ ਨਿਸ਼ਠਾ ਹਰੇਕ ਬੰਦੇ ਦੀ ਆਪਣੀ ਆਪਣੀ ਮੇਰੇ ਗੁਰੂ ਗ੍ਰੰਥ ਸਾਹਿਬ ਜੀ ਤੇ ਨਿਸ਼ਠਾ ਪਰ ਬਾਕੀ ਧਰਮਾਂ ਦਾ ਸਤਿਕਾਰ ਕਰਨਾ ਮੇਰਾ ਫਰਜ਼ ਵੀ ਹੈ ਤਾਂ ਮੈਂ ਕਰਦਾ ਨਹੀਂ ਇਹ ਵੀ ਦਿਨੇਸ਼ ਜੀ ਦੀ ਗੀਤਾ ਜੀ ਦੇ ਨਿਸ਼ਠਾ ਇਹਨਾਂ ਨੂੰ ਬਾਕੀ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ ਬਾਕੀ ਗ੍ਰੰਥਾਂ ਦਾ ਸਤਿਕਾਰ ਕਰਨਾ ਚਾਹੀਦਾ ਅਨਿਸ਼ਣਾਂ ਦੀ ਕੁਰਾਨ ਤੇ ਨਿਸ਼ਠਾ ਵਾ ਪਰ ਸਤਿਕਾਰ ਸਾਰਿਆਂ ਦਾ ਕਰਦੇ ਇਸੇ ਤਰ੍ਹਾਂ ਸਾਰਿਆਂ ਦਾ ਫਰਜ਼ ਬਣਦਾ ਵੀ ਨਿਸ਼ਠਾ ਸਾਡੀ ਇੱਕ ਤੇ ਹੋਣੀ ਚਾਹੀਦੀ ਹੈ ਪਰ ਸਤਿਕਾਰ ਸਾਰਿਆਂ ਦਾ ਕਰਨਾ ਚਾਹੀਦਾ ਕਿਸੇ ਦਾ ਨਿਰਾਦਰ ਕਰਦਾ ਸਾਨੂੰ ਕੋਈ ਰਾਈਟ ਨਹੀਂ ਕੋਈ ਅਧਿਕਾਰ ਨਹੀਂ ਤਾਂ ਹੀ ਦੇਖੋ ਸਮਾਜ ਦੇ ਵਿੱਚ ਕਈ ਤਰ੍ਹਾਂ ਦੇ ਬਵੇਲੇ ਖੜੇ ਹੁੰਦੇ ਨੇ ਜਦੋਂ ਅਸੀਂ ਦੂਜੇ ਨੂੰ ਮਾੜਾ ਕਹਿਣ ਦੀ ਕੋਸ਼ਿਸ਼ ਕਰਦੇ ਆਪਣੇ ਨੂੰ ਵੱਡਾ ਕਹਿਣ ਦੀ ਕੋਸ਼ਿਸ਼ ਕਰਦੇ ਜੇ ਤੁਸੀਂ ਆਪਣੇ ਪਿਤਾ ਦਾ ਸਤਿਕਾਰ ਚਾਹੁੰਦੇ ਹੋ ਤੇ ਦੂਜੇ ਦੇ ਪਿਤਾ ਦਾ ਸਤਿਕਾਰ ਕਰਨਾ ਸ਼ੁਰੂ ਕਰ ਦਿਓ ਤੁਹਾਡੇ ਪਿਤਾ ਦਾ ਸਤਿਕਾਰ ਆਟੋਮੈਟਿਕ ਹੋ ਜਾਊ ਤੇ ਜੇ ਅਸੀਂ ਕਹੀਏ ਸਾਡੇ ਪਿਤਾ ਦਾ ਸਤਿਕਾਰ ਕਰਨ ਸਾਰੇ ਅਸੀਂ ਦੂਜੇ ਦਾ ਨਿਰਾਦਰ ਕਰੀਏ ਕਿਸੇ ਨੇ ਨਹੀਂ ਕਰਨਾ ਸੋ ਇਹਦਾ ਇੱਕ ਸਿਰਫ ਮੰਤਰ ਆ ਇਹਦੇ ਅਨੁਸਾਰ ਸਾਨੂੰ ਜੀਵਨ ਜਿਉਣਾ ਚਾਹੀਦਾ ਸੋ ਮੈਂ ਦਿਨੇਸ਼ ਜੀ ਅਤੇ ਉਹਨਾਂ ਦੇ ਸਮੁੱਚੇ ਪਰਿਵਾਰ ਦਾ ਧੰਨਵਾਦ ਕਰਦਾ ਜਿਹੜੇ ਬੜਾ ਵਧੀਆ ਉਪਰਾਲਾ ਕਰ ਰਹੇ ਸਾਨੂੰ ਸਾਰਿਆਂ ਨੂੰ ਇਹਨਾਂ ਤੋਂ ਸਿੱਖਿਆ ਲੈਣ ਦੀ ਲੋੜ ਆ ਬੜੇ ਫੀਲਡ ਨੇ ਸੰਸਾਰ ਦੇ ਵਿੱਚ ਕੋਈ ਕਿਸ ਫੀਲਡ 'ਚ ਕੰਮ ਕਰ ਰਿਹਾ ਕੋਈ ਕਿਸ ਫੀਲਡ 'ਚ ਸੇਵਾ ਕਰ ਰਿਹਾ ਕੋਈ ਕਿਸ ਰੂਪ 'ਚ ਸੇਵਾ ਕਰ ਰਿਹਾ ਇਹ ਇਸ ਰੂਪ ਦੇ ਵਿੱਚ ਸੇਵਾ ਕਰ ਰਹੇ ਨੇ ਇਹ ਵੀ ਇਹਨਾਂ ਦੀ ਮਹਾਨ ਸੇਵਾ ਮਹਾਨ ਕਾਰਜ ਆ ਭਗਵਾਨ ਕ੍ਰਿਸ਼ਨ ਜੀ ਮਹਾਰਾਜ ਇਹਨਾਂ 'ਤੇ ਮਿਹਰ ਪ੍ਰਯਾਸ ਰੱਖਣ ਇਹਦਾ ਤੋਂ ਇਸ ਤਰ੍ਹਾਂ ਦੀ ਸੇਵਾ ਲੈਂਦੇ ਰਹਿਣ ਬਹੁਤ ਧੰਨਵਾਦ ਬਹੁਤ ਮਿਹਰਬਾਨੀ ਬਹੁਤ ਬਹੁਤ ਜੈ ਸ਼੍ਰੀ ਕ੍ਰਿਸ਼ਨ ਜਰੂਰ ਜੁੜੋ ਸੋਸ਼ਲ ਮੀਡੀਆ ਦੇ ਉੱਪਰ ਹਰ ਟਾਈਮ ਟਾਈਮ ਵੇਸਟ ਕਰਨ ਦੇ ਨਾਲੋਂ ਕੁਛ ਜ਼ਰੂਰੀ ਕੰਮ ਨੇ ਉਹ ਆਪਣਾ ਪਹਿਲੇ ਫਿਨਿਸ਼ ਕਰਕੇ ਉਸ ਤੋਂ ਬਾਅਦ ਕੋਸ਼ਿਸ਼ ਕਰੋ ਕਿ ਜ਼ਿਆਦਾ ਤੋਂ ਜ਼ਿਆਦਾ ਟਾਈਮ ਆਪਣਾ ਭਗਵਾਨ ਦੇ ਲਈ ਨਿਕਾਲੋ ਪੜ੍ਹੋ ਸਿੱਖੋ ਔਰ ਇਹਦੇ ਵਿੱਚ ਬਹੁਤ ਜ਼ਿਆਦਾ ਗਿਆਨ ਪ੍ਰਾਪਤ ਹੁੰਦਾ ਔਰ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਐਨੀ ਟਾਈਮ ਤੁਸੀਂ ਕੋਂਟੈਕਟ ਕਰਕੇ ਪੁੱਛ ਸਕਦੇ ਹੋ ਥੈਂਕ ਯੂ ਸੋ ਮਚ ਇਹਦੇ ਬਾਰੇ ਦੱਸਣਾ ਚਾਹੂੰਗਾ ਇਹ ਸ਼੍ਰੀਮਦ ਭਗਵਤ ਗੀਤਾ ਜੋ ਸ਼੍ਰੀ ਕ੍ਰਿਸ਼ਨ ਜੀ ਦੀ ਬਾਣੀ ਹੈ ਮਤਲਬ ਇਹ ਉਹਨਾਂ ਦਾ ਗਾਇਆ ਹੋਇਆ ਇੱਕ ਗੀਤ ਹੈ ਠੀਕ ਹੈ ਜੋ ਆਪਾਂ ਨੂੰ ਸਾਰੇ ਮਨੁੱਖ ਵਾਸਤੇ ਹੀ ਹੈ ਕੋਈ ਧਰਮ ਦੇ ਲਈ ਨਹੀਂ ਹੈ ਕੋਈ ਹਿੰਦੂ ਮੁਸਲਿਮ ਸਿੱਖ ਈਸਾਈ ਕਿਸੇ ਪ੍ਰਤੀ ਹੈ ਇਹ ਸਾਰੇ ਜੋ ਇਨਸਾਨ ਹੈਗੇ ਨੇ ਉਹਨਾਂ ਉਹਨਾਂ ਵਾਸਤੇ ਹੀ ਹੈ ਕਿ ਉਹ ਇਸ ਮੇਰੀ ਬਾਣੀ ਤੋਂ ਮਤਲਬ ਕ੍ਰਿਸ਼ਨ ਭਗਵਾਨ ਜੀ ਦੀ ਬਾਣੀ ਤੋਂ ਕੀ ਸਿੱਖਿਆ ਲੈਣ ਉਹਨਾਂ ਜਿਵੇਂ ਹੁਣ ਅਰਜੁਨ ਹੈ ਅਰਜੁਨ ਨੂੰ ਇਹ ਵੀ ਉਪਦੇਸ਼ ਦਿੱਤਾ ਸੀਗਾ ਕਦੋਂ ਮਹਾਂਭਾਰਤ ਦਾ ਜਦੋਂ ਯੁੱਧ ਹੋ ਰਿਹਾ ਸੀਗਾ ਉਦੋਂ ਅਰਜੁਨ ਜੋ ਹੈ ਮਤਲਬ ਪਰੇਸ਼ਾਨ ਹੋ ਗਿਆ ਸੀਗਾ ਕਿ ਯਾਰ ਮੈਂ ਜਿਹਨਾਂ ਨਾਲ ਯੁੱਧ ਕਰ ਰਿਹਾ ਉਹ ਸਾਰੇ ਮੇਰੇ ਆਪਣੇ ਹੀ ਹੈ ਠੀਕ ਹੈ ਬਟ ਉਹ ਆਪਣੇ ਤਾਂ ਸੀਗੇ ਕੋਈ ਦਾਦਾ ਸੀਗਾ ਕੋਈ ਤਾਇਆ ਕੋਈ ਜੀਜਾ ਕੋਈ ਮਾਮਾ ਕੋਈ ਭਰਾ ਸਾਰੇ ਆਪਣੇ ਤਾਂ ਸੀਗੇ ਰਿਸ਼ਤੇਦਾਰਾਂ ਦੇ ਵਿੱਚ ਲੇਕਿਨ ਇੱਕ ਪਾਸੇ ਧਰਮ ਸੀ ਇੱਕ ਪਾਸੇ ਅਧਰਮ ਸੀਗਾ ਉਹ ਧਰਮ ਦੇ ਅਧਰਮ ਦੀ ਲੜਾਈ ਸੀ ਉਹਦੇ ਲਈ ਹੀ ਉਹ ਮਹਾਂਭਾਰਤ ਦਾ ਜੋ ਹੈ ਯੁੱਧ ਹੋਇਆ ਅਤੇ ਅਰਜੁਨ ਜਦੋਂ ਡਾਵਾਂਡੋਲ ਹੋ ਗਿਆ ਸੀਗਾ ਤਾਂ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਨੇ ਹੀ ਉਹਨੂੰ ਸਮਝਾਇਆ ਸੀਗਾ ਕਿਉਂਕਿ ਇੱਕ ਭਗਵਾਨ ਹੀ ਹੈ ਜੋ ਮਨੁੱਖਿਆਂ ਨੂੰ ਪਾਰ ਲਗਾ ਸਕਦਾ ਅਤੇ ਉਹਨਾਂ ਨੇ ਫਿਰ ਉਹਨੂੰ ਨਹੀਂ ਸਮਝ ਆ ਰਿਹਾ ਸੀਗਾ ਤਾਂ ਫਿਰ ਉਹਨਾਂ ਨੇ ਗੀਤ ਦੇ ਦੁਆਰਾ ਉਹਨੂੰ ਸਾਰਾ ਸਮਝਾਇਆ ਕਿ ਕੀ ਕੌਣ ਆਪਣਾ ਹੈ ਕੌਣ ਪਰਾਇਆ ਹੈ ਕੀ ਆਪਾਂ ਨੂੰ ਕਰਨਾ ਚਾਹੀਦਾ ਸਾਡਾ ਧਰਮ ਕੀ ਹੈ ਐਕਚੁਅਲ 'ਚ ਠੀਕ ਹੈ ਅਸੀਂ ਜੋ ਧਰਤੀ ਦੇ ਵਿੱਚ ਆਏ ਹਾਂ ਸਾਡਾ ਮੇਨ ਜੋ ਮੋਟਿਵ ਹੈ ਉਹ ਪਰਮਾਤਮਾ ਨੂੰ ਹਾਸਿਲ ਕਰਨਾ ਹੈ ਕਿਸੇ ਇਨਸਾਨ ਦੇ ਮਗਰ ਨਹੀਂ ਭੱਜਣਾ ਕਿਸੇ ਰਿਸ਼ਤਿਆਂ ਦੇ ਮਗਰ ਨਹੀਂ ਭੱਜਣਾ ਪਹਿਲਾਂ ਆਪਣੇ ਆਪ ਨੂੰ ਜਾਣ ਲਓ ਕਿ ਆਪਾਂ ਕੌਣ ਹਾਂ ਅਤੇ ਉਸ ਚੀਜ਼ ਦਾ ਹੀ ਗਿਆਨ ਇਹਦੇ ਵਿੱਚ ਹੈਗਾ ਸਾਰਾ ਜੋ ਗੂੜ ਗਿਆਨ ਹੈ ਜੋ ਅੱਜ ਕੱਲ੍ਹ ਆਪਾਂ ਨੂੰ ਕਿਤੇ ਵੀ ਨਹੀਂ ਮਿਲਦਾ ਨਾ ਹੀ ਇਹਦੇ ਇਸ ਚੀਜ਼ ਦੀ ਕੋਈ ਸਟੱਡੀ ਹੁੰਦੀ ਹੈ ਠੀਕ ਹੈ ਇਹ ਇਸ ਕਰਕੇ ਅਸੀਂ ਤੁਹਾਨੂੰ ਮਤਲਬ ਕਿ ਸਾਰੇ ਬੱਚਿਆਂ ਦੇ ਵਿੱਚ ਇਹ ਗਿਆਨ ਵੰਡਣ ਦੀ ਅਸੀਂ ਛੋਟੀ ਜਿਹੀ ਪਹਿਲ ਕਰਨ ਲੱਗੇ ਹਾਂ ਕਿ ਸਾਰੇ ਲੋਕਾਂ ਨੂੰ ਇਸ ਚੀਜ਼ ਦਾ ਪਤਾ ਲੱਗੇ ਕਿ ਆਪਾਂ ਕੌਣ ਹੈ ਠੀਕ ਹੈ ਅਸੀਂ ਆਪਣੇ ਆਪ ਨੂੰ ਪਹਿਚਾਣਗੇ ਤਾਂ ਸਾਰੀਆਂ ਜੋ ਡਿਪਰੈਸ਼ਨ ਵਗੈਰਾ ਜੋ ਵੀ ਹੋਰ ਰੋਗ ਕਸ਼ਟ ਅੱਜ ਕੱਲ੍ਹ ਵਧੀ ਜਾ ਰਹੀਆਂ ਨੇ ਬਿਮਾਰੀਆਂ
ਉਹ ਸਾਰੀਆਂ ਹੋਰ ਘਟਦੀਆਂ ਚਲੀ ਜਾਣਗੀਆਂ ਜੇ ਅਗਰ ਲੋਕਾਂ ਨੂੰ ਇਸ ਚੀਜ਼ ਦਾ ਗਿਆਨ ਮਿਲ ਗਿਆ। ਚਾਹੇ ਉਹ ਮੈਰਿਜ ਲਾਈਫ ਦੇ ਵਿੱਚ ਲੋਕ ਕਿਉਂ ਪਰੇਸ਼ਾਨ ਹੁੰਦੇ ਆ, ਕਿਤੇ ਜਾਣ ਦੀ ਲੋੜ ਨਹੀਂ। ਇੱਕ ਵਾਰੀ ਭਗਵਾਨ ਦੀ ਸ਼ਰਨ 'ਚ ਜ਼ਰੂਰ ਆਓ, ਠੀਕ ਹੈ, ਭਗਵਤ ਗੀਤਾ ਨੂੰ ਜ਼ਰੂਰ ਪੜ੍ਹੋ, ਉਹ ਤੁਹਾਨੂੰ ਹਰ ਪਰੇਸ਼ਾਨੀਆਂ ਤੋਂ ਉਭਾਰ ਲਏਗੀ। ਇਹ ਮੇਰਾ ਮਤਲਬ ਕਿ ਮੇਰਾ ਖੁਦ ਦਾ ਐਕਸਪੀਰੀਅੰਸ ਹੈ, ਠੀਕ ਹੈ, ਤਾਂ ਕਰਕੇ ਮੇਰਾ ਇੱਕ ਆਪਣਾ ਵਿਸ਼ਵਾਸ ਹੈ ਇਸ ਚੀਜ਼ ਦੇ ਉੱਪਰ, ਅਤੇ ਸਾਰਿਆਂ ਨੂੰ ਇਹ ਚੀਜ਼ ਪੜ੍ਹਨੀ ਚਾਹੀਦੀ ਹੈ। ਲੇਕਿਨ ਮੈਂ ਤੁਹਾਨੂੰ ਇੱਕ ਸਭ ਤੋਂ ਵੱਡੀ ਜਿਹੜੀ ਚੀਜ਼ ਹੈ ਉਹ ਹੈ ਹਰ ਧਰਮ ਦਾ ਸਤਿਕਾਰ ਕਰਨਾ। ਜਦੋਂ ਦਿਨੇਸ਼ ਜੀ ਨੇ ਮੈਨੂੰ ਇਸ ਉਪਰਾਲੇ ਬਾਰੇ ਦੱਸਿਆ ਤਾਂ ਮੈਂ ਧਰਮਜਾਤ ਤੋਂ ਉੱਠ ਕੇ ਮੈਂ ਇਹ ਗੱਲ ਦੇਖੀ ਹੈ ਕਿ ਜੇਕਰ ਅਸੀਂ ਕਿਸੇ ਵੀ ਗ੍ਰੰਥ ਨੂੰ ਸੁਣਦੇ ਪਏ, ਪੜ੍ਹਦੇ ਪਏ, ਦੇਖਦੇ ਪਏ ਹਾਂ ਤਾਂ ਸਾਨੂੰ ਉਹਦੇ ਵਿਚਕਾਰ ਸਿੱਖਣ ਨੂੰ ਅੱਛਾ ਹੀ ਮਿਲਦਾ, ਅਤੇ ਅਸੀਂ ਨਾ ਆਪਣੇ ਅੰਦਰ ਇੱਕ ਵਿਸ਼ਵਾਸ ਬਣਾ ਲੈਂਦੇ ਹਾਂ ਕਿ ਇਹ ਵਾਲਾ ਧਰਮ ਹੈ, ਇਹਦੇ ਬੰਦੇ ਇੱਦਾਂ ਦੇ ਹੋ ਗਏ, ਉੱਦਾਂ ਦੇ ਹੋ ਗਏ। ਅਸਲ 'ਚ ਉਹ ਪਰਸਨ ਗਲਤ ਹੋ ਸਕਦਾ, ਕੋਈ ਵੱਡੀ ਗੱਲ ਨਹੀਂ, ਇਨਸਾਨ ਗਲਤ ਹੋ ਸਕਦਾ, ਪਰ ਉਹ ਧਰਮ ਕਦੇ ਗਲਤ ਨਹੀਂ ਹੁੰਦਾ। ਤਾਂ ਮੈਂ ਤਾਂ ਇਹ ਗੱਲ ਕਹਿੰਦਾ ਹੈਗਾ ਕਿ ਸਾਨੂੰ ਸਾਰਿਆਂ ਨੂੰ ਵੀ, ਚਾਹੇ ਆਪਾਂ ਕਿਸੇ ਵੀ ਧਰਮ ਤੋਂ ਬਿਲੋਂਗ ਕਰਦੇ ਹਾਂ, ਕਿ ਆਪਾਂ ਨੂੰ ਉਹ ਜਿਹੜੇ ਹੈਗੇ ਆ ਯੂਥ ਨੂੰ ਉਹਨਾਂ ਚੀਜ਼ਾਂ ਬਾਰੇ ਦੱਸਣਾ ਜ਼ਰੂਰ ਚਾਹੀਦਾ ਹੈ ਜੋ ਅਸਲ 'ਚ ਤੁਹਾਡਾ ਆਪਣਾ ਧਰਮ ਹੈ, ਤਾਂ ਜੋ ਉਹਨਾਂ ਦੇ ਮਨ ਦੇ ਵਿੱਚ ਜਿਹੜੇ ਇਹ ਜਿਹੜੇ ਅੱਜ ਕੱਲ੍ਹ ਸੋਸ਼ਲ ਮੀਡੀਆ ਥਰੂ ਜਿਹੜਾ ਗਲਤ ਪਾਇਆ ਜਾ ਰਿਹਾ ਉਹਨਾਂ ਦਿਮਾਗ ਦੇ ਵਿਚਕਾਰ, ਉਹਨੂੰ ਕੱਢਿਆ ਜਾ ਸਕੇ। ਜੇਕਰ ਤੁਸੀਂ ਜਿੱਦਾਂ ਇਹ ਢਿੱਲੋਂ ਸਾਹਿਬ ਆਏ ਸੀਗੇ ਅਤੇ ਮੈਂ ਤਾਂ ਢਿੱਲੋਂ ਸਾਹਿਬ ਦੀ ਥੋੜ੍ਹੀ ਗੱਲ ਤੁਹਾਡੇ ਸਾਹਮਣੇ ਆਪਾਂ ਸਵੇਰੇ ਗੱਲ ਕਰਦੇ ਪਏ ਸੀਗੇ ਹੈ, ਅਤੇ ਮੈਂ ਰਣਜੀਤ ਸਿੰਘ ਢਿੱਲੋਂ ਜੀ ਨੂੰ ਕਿਉਂ ਸਪੋਰਟ ਕਰਦਾ, ਕਿਉਂ ਮੰਨਦਾ, ਹੁਣ ਤੁਹਾਡੇ ਸਾਹਮਣੇ ਉਹ 15-20 ਮਿੰਟ ਦੀ ਜਿਹੜੀ ਸਪੀਚ ਕਰਕੇ ਗਏ ਨੇ, ਕਿੱਥੇ ਵੀ ਉਹਨਾਂ ਨੇ ਕਿਸੇ ਪੋਲੀਟੀਕਲ ਪਾਰਟੀ ਦਾ, ਆਪਣੀ ਪੋਲੀਟੀਕਲ ਪਾਰਟੀ ਦਾ ਉਹ ਆਪ ਉਮੀਦਵਾਰ ਖੜ੍ਹੇ ਨੇ ਇਸ ਚੀਜ਼ ਦਾ ਜ਼ਿਕਰ ਕੀਤਾ, ਨਹੀਂ ਕੀਤਾ। ਉਹ ਪਰਸਨ ਹੈ ਹੀ ਅਜਿਹੇ ਕਿ ਉਹ ਜਿਵੇਂ ਦੇ ਇਵੈਂਟਸ ਹੁੰਦਾ ਹੈ ਉਹ ਉਹਦੇ ਉੱਤੇ ਹੀ ਗੱਲ ਕਰਦੇ, ਉਸ ਤੋਂ ਬਾਹਰ ਜਾ ਕੇ ਕਦੇ ਗੱਲ ਨਹੀਂ ਕਰਦੇ। ਇਸ ਕਰਕੇ ਅਜਿਹੇ ਪੜ੍ਹੇ ਲਿਖੇ ਨੇ, ਸਮਝ ਆ ਰਹੇ, ਅਸੀਂ ਤਾਂ ਉਹਨਾਂ ਦੀ ਰਿਸਪੈਕਟ ਕਰਦੇ ਹੈਗੇ, ਤਾਂ ਇਵੈਂਟ ਦੇ ਵਿੱਚ ਬਣਦੇ ਹਾਂ। ਆਪਾਂ ਨੂੰ ਕਈ ਵਾਰ ਵੀ ਇਵੈਂਟ ਦੇ ਵਿੱਚ ਘਰੋਂ ਨਹੀਂ ਆ ਪਾਉਂਦੇ, ਪਰ ਅੱਜ ਤੋਂ ਮੈਂ ਉਹਨਾਂ ਨੂੰ ਦੱਸਿਆ ਕਿ ਬਈ ਇਹ ਇਵੈਂਟਸ ਹੈ, ਅਤੇ ਤੁਹਾਡੇ ਤੋਂ ਪਹਿਲਾਂ ਮੈਨੂੰ ਕੋਲ ਆ ਗਈ ਕਿ ਮੈਂ ਅੱਗੇ ਵੀ ਜਾਣਾ ਜ਼ਰੂਰੀ, ਅਤੇ ਮੈਂ ਕਿਹਾ ਜੀ ਹੁਣ 2 ਮਿੰਟ ਪਹੁੰਚ ਹੀ ਗਏ ਹੈ। ਤਾਂ ਗੱਲ ਇੱਦਾਂ ਹੀ ਹੈਗੀ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਜੋ ਉਹਨਾਂ ਨੇ ਸਮਝਾਇਆ, ਜੋ ਦਿਨੇਸ਼ ਜੀ ਨੇ ਸਮਝਾਇਆ, ਮੈਂ ਉਹੀ ਗੱਲਾਂ ਰਿਪੀਟ ਕਰਕੇ ਟਾਈਮ ਨਹੀਂ ਪਵਾਂਗਾ ਜ਼ਿਆਦਾ, ਲੇਕਿਨ ਇਹ ਗੱਲ ਸੱਚ ਹੈ ਕਿ ਜਦੋਂ ਇਨਸਾਨ ਦੁਨੀਆਂ ਦੇ ਵਿੱਚ ਹੁੰਦਾ ਹੈ ਤਾਂ ਰਿਸ਼ਤੇ ਨਾਤੇ ਆਪਾਂ ਨੂੰ ਜਕੜ ਕੇ ਰੱਖਦੇ ਨੇ, ਅਤੇ ਫਿਰ ਕਈ ਵਾਰ ਆਪਾਂ ਉਚਿਤ ਅਨੁਚਿਤ ਭੁੱਲ ਜਾਂਦੇ ਹਾਂ। ਆਪਾਂ ਇੱਕ ਲਾਈਨ ਸੁਣੀ ਹੋਣੀ, ਤੁਸੀਂ ਵਰਡ ਯੂਜ਼ ਕਰਦੇ ਨਾ, ਇਹ ਮੇਰਾ ਆਪਣਾ ਹੈ, ਜੇ ਗਲਤ ਵੀ ਹੈ ਤਾਂ ਵੀ ਮੈਂ ਇਹਦੇ ਨਾਲ ਹਾਂ, ਤਾਂ ਫਿਰ ਤੁਸੀਂ ਇਨਸਾਨ ਨਹੀਂ, ਫਿਰ ਤੁਸੀਂ ਬਣੇ ਹੋਏ ਹੋ। ਆਪਣੇ ਨੂੰ ਪਹਿਲਾਂ ਕੋਸ਼ਿਸ਼ ਇਹ ਕਰੋ ਕਿ ਆਪਣੇ ਨੂੰ ਸਹੀ ਲਾਈਨ 'ਤੇ ਲੈ ਕੇ ਆਓ, ਜਿਵੇਂ ਵੀ, ਪਹਿਲਾਂ ਪਿਆਰ ਨਾਲ, ਫਿਰ ਡਾਂਟ ਕੇ, ਅਤੇ ਜੇ ਫਿਰ ਵੀ ਨਹੀਂ ਮੰਨਦਾ ਤਾਂ ਜੇਕਰ ਰਾਵਣ ਵੀ ਵਿਸ਼ਨ ਦੀ ਗੱਲ ਨਾ ਮੰਨ ਲੈਂਦਾ ਪਹਿਲਾਂ ਅਤੇ ਉਹਦੇ ਨਾਲ ਨਾ ਲੜਦਾ, ਤਾਂ ਸ਼ਾਇਦ ਰਾਮਾਇਣ ਦੇ ਉੱਤੇ ਰਾਵਣ ਵਾਲਾ ਹੀ ਕਿੱਸਾ ਹੀ ਨਾ ਆਉਂਦਾ। ਪਰ ਵਿਭੀਸ਼ਣ ਨੇ ਕਿਉਂ ਛੱਡਿਆ ਪਹਿਲਾਂ, ਤਾਂ ਇੱਕ ਥੋੜ੍ਹੀ ਹੈ ਕਿ ਜੇ ਰਾਮ ਦੇ ਨਾਲ ਲੜਾਈ ਹੋ ਰਹੀ, ਸ਼੍ਰੀ ਰਾਮ ਜੀ ਨਾਲ ਲੜਾਈ ਹੋ ਰਹੀ, ਤੂੰ ਤਾਂ ਹਾਰ ਹੀ ਜਾਣਾ ਹੈਗਾ, ਉਹ ਤਾਂ ਅਵਤਾਰ ਨੇ, ਤੂੰ ਤਾਂ ਮਰ ਜਾਊਗਾ, ਤਾਂ ਮੈਂ ਤਾਂ ਚੱਲਾਂ ਕਿ ਮੈਂ ਨਾ ਮਰ ਜਾਵਾਂ, ਇਹ ਤਾਂ ਕੋਈ ਗੱਲ ਨਹੀਂ ਸੀਗੀ। ਪਹਿਲਾਂ ਆਪਾਂ ਰਾਮਾਇਣ ਦੇਖੀ ਵੀ ਹੈ, ਪੜ੍ਹੀ ਵੀ ਹੈ, ਤਾਂ ਆਪਾਂ ਉਹ ਦੇਖਿਆ ਨਾ, ਇੱਥੇ ਸ਼੍ਰੀਮਦ ਭਗਵਦ ਗੀਤਾ ਦੇ ਵਿਚਕਾਰ ਵੀ ਇਹੀ ਹੈ ਕਿ ਜਦੋਂ ਕੌਰਵਾਂ ਦਾ ਪਾਪ ਵੱਧ ਗਿਆ ਸੀਗਾ ਅਤੇ ਅਰਜੁਨ ਯੁੱਧ ਕਰਦਾ ਕਰਦਾ ਹੀ, ਇਹ ਨਹੀਂ ਪਹਿਲਾਂ ਯੁੱਧ ਕਰਦਾ ਕਰਦਾ ਹੀ ਉਹਦਾ ਦਿਮਾਗ ਦੇ ਵਿਚਕਾਰ ਆ ਗਈ ਕਿ ਬਈ ਆ ਗਏ ਪਿਤਾਮਾ ਜਿਹੜੇ ਭਿਸ਼ਮ ਪਿਤਾਮਾ ਹੈਗੇ ਆ, ਆ ਜਿਹੜਾ ਦੁਰਯੋਧਨ ਹੈ, ਇਹ ਤਾਂ ਮੇਰੇ ਆਪਣੇ ਕਜ਼ਨ ਨੇ, ਆਪਣੇ ਸਰਦਾਰ ਨੇ, ਅਤੇ ਉਦੋਂ ਹੀ ਉਹਨਾਂ ਦੇ ਕਹਿੰਦੇ ਸ਼੍ਰੀਮਦ ਭਗਵਤ, ਸ਼੍ਰੀਮਦ ਭਗਵਤ ਦਾ ਮਤਲਬ ਭਗਵਾਨ ਕੇ ਮੁਖ ਸੇ ਨਿਕਲੀ, ਠੀਕ ਹੈ, ਇਹਨੂੰ ਗੀਤਾ ਕਿਹਾ ਗਿਆ। ਤਾਂ ਸ਼੍ਰੀਮਦ ਭਗਵਤ ਗੀਤਾ ਪੂਰਾ ਨਾਮ ਜਿਹੜਾ ਹੈ ਉਹ ਇਸੇ ਕਰਕੇ ਹੈ ਕਿ ਭਗਵਾਨ ਕੇ ਮੁਖ ਸੇ ਨਿਕਲੇ ਜਿਹੜੇ ਪ੍ਰਵਚਨ ਜਿਹੜੇ ਹੈਗੇ ਆ, ਆਪਾਂ ਉਹਨਾਂ ਨੂੰ ਪੜ੍ਹੀਏ, ਸਮਝੀਏ, ਅਤੇ ਪੜ੍ਹਨ ਦੇ ਨਾਲ ਨਾਲ ਉਹਨਾਂ 'ਤੇ ਅਮਲ ਵੀ ਕਰੀਏ। ਜੇ ਕੋਈ ਵਰਡ ਤੁਹਾਨੂੰ ਸਮਝਣ 'ਤੇ ਔਖਾ ਹੈਗਾ, ਤੁਹਾਡੇ ਕੋਲ ਗੂਗਲ ਟਰਾਂਸਲੇਟ ਹੁੰਦਾ, ਟੈਕਨੋਲੋਜੀ ਸਹੀ ਇਸਤੇਮਾਲ ਕਰੀ, ਜਾਂ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਹੈ। ਇਹਨਾਂ ਦੇ ਪਿੱਛੇ ਜੀ ਦਿਨੇਸ਼ ਜੀ ਨਾਲ ਮੈਂ ਗੱਲ ਥੋੜ੍ਹੀ ਜਿਹੀ ਹੋਰ ਸਾਂਝੀ ਕਰ ਲਵਾਂ। ਦਿਨੇਸ਼ ਜੀ ਨੇ ਨਾ ਸ਼ਾਮ ਨੂੰ ਗੀਤਾ ਸਾਰ ਦੇ ਬਾਰੇ ਕੁਛ ਕੁਐਸਚਨ ਪਾਉਣੇ ਸ਼ੁਰੂ ਕੀਤੇ, ਅਤੇ ਜਦੋਂ ਮੈਂ ਦੇਖਦਾ ਸੀ ਇਹਨਾਂ ਨੇ ਕੁਛ ਟਾਈਮ ਪਾਇਆ ਹੁੰਦਾ ਸੀਗਾ ਕਿ ਦੇਖਦੇ ਸਾਰੀ ਦੇ ਰੇਟ 'ਤੇ ਆਂਸਰ ਦੇਣਾ ਹੈ, ਤਾਂ ਮੈਂ ਕਈ ਆਂਸਰ ਜਿਹੜੇ ਹੈ ਉਹ ਦਿੱਤੇ, ਉਹਨਾਂ 'ਚ ਕੁਛ ਮੈਂ ਦੱਸਿਆ ਉਹਨਾਂ ਨੂੰ, ਕੁਛ ਦਿਨ ਮੈਂ ਤੁੱਕੇ ਵੀ ਲਾਏ, ਕੁਛ ਦੇ ਬਾਰੇ ਮੈਨੂੰ ਪੜ੍ਹੇ ਸੀ ਕਿ ਜਦੋਂ ਸਾਡੇ ਟੀਚਰ ਸੀ ਸਾਨੂੰ ਪੜ੍ਹਾ ਲੈਂਦੇ ਸੀਗੇ ਸਾਰੀ ਚੀਜ਼ਾਂ ਨੇ, ਠੀਕ ਹੈ, ਅਤੇ ਇਹ ਮਦਰਸਾ ਲਾਇਫ 'ਚ ਸਿੱਖੀ ਮੈਂ। ਆਪਾਂ ਮਦਰਸਾ ਕਈ ਵਾਰ ਬੰਦਾ ਮਾੜਾ ਕਹਿੰਦਾ, ਤਾਂ ਮੈਂ ਮਦਰਸਾ ਲਾਈਫ ਦੇ ਵਿੱਚ ਕਾਹਲੀ ਧਰਮਾਂ ਦੇ ਬਾਰੇ ਪੜ੍ਹਿਆ ਸੀਗਾ, ਕੋਈ ਗ੍ਰੰਥ ਕੋਈ ਧਰਮ ਕਿਸੇ ਨੂੰ ਮਾੜਾ ਨਹੀਂ ਸਿਖਾਉਂਦਾ। ਤਾਂ ਮੈਂ ਇਹਨਾਂ ਨੂੰ ਦੱਸਦਾ, ਮੈਨੂੰ ਕਿਹਾ ਕਿ ਭਾਈ ਬਹੁਤ ਸਾਰੇ ਲੋਕ ਹੈ ਜਿਹੜੇ ਗਲਤ ਆਂਸਰ ਦਿੰਦੇ, ਤੁਹਾਡੇ ਆਂਸਰ ਤਕਰੀਬਨ ਠੀਕ ਆਉਂਦੇ ਨੇ, ਅਤੇ ਕਿਵੇਂ ਤੁਸੀਂ ਗੂਗਲ ਕਰਦੇ ਹੋ,
ਮੈਂ ਕਿਹਾ ਵੀਰੇ ਤੁਸੀਂ ਟਾਈਮ ਪਾਇਆ ਹੋਇਆ, ਇੰਨਾ ਟਾਈਮ ਨਹੀਂ ਲੱਗਦਾ ਗੂਗਲ 'ਤੇ ਸਾਰ ਹਿੰਦੀ ਟਾਈਪ ਕਰਨ ਫਿਰ ਹੋਵੇ, ਅਤੇ ਮੈਂ ਦੱਸਿਆ ਕਿ ਭਾਈ ਮੈਂ ਜੋ ਪੜ੍ਹਿਆ ਆ ਜੋ ਮੈਂ ਸਮਝਿਆ ਉਹਦੇ ਹਿਸਾਬ ਦੇ ਨਾਲ ਮੈਂ ਅਨਸਰ ਦਿੰਦਾ, ਅਤੇ ਜ਼ਰੂਰੀ ਤਾਂ ਨਹੀਂ ਮੈਂ ਸਾਰੇ ਅਨਸਰ ਸਹੀ ਕੀ ਆ ਰਹੇ ਹੋਣੇ, ਉਹ ਤੁਹਾਨੂੰ ਪਤਾ ਤਕਰੀਬਨ ਸਹੀ ਸੀਗੇ ਸਾਰਾ। ਹਾਂ, ਤਾਂ ਇਹ ਚੀਜ਼ ਹੈਗੀ ਹੈ ਕਿ ਥੋੜ੍ਹਾ ਜਿਹਾ ਹਰੇਕ ਧਰਮ ਨੂੰ ਪੜ੍ਹੋ, ਹਰ ਧਰਮ ਨੂੰ ਸਮਝੋ, ਅਤੇ ਇਹ ਤੁਸੀਂ ਆਪਣੇ ਬੱਚਿਆਂ ਦੇ ਵਿੱਚ ਡਿਸਟ੍ਰੀਬਿਊਟ ਕਰਨੀ ਹੈਗੀ ਹੈ, ਅਤੇ ਇਹਦੇ ਬਾਰੇ ਮੈਂ ਇੱਕ ਚੀਜ਼ ਹੋਰ ਕਹੂੰਗਾ, ਜੇ ਕਿਸੇ ਵੀ ਪਰਸਨ ਨੂੰ ਅਗਰ ਕੋਈ ਚੀਜ਼ ਨਹੀਂ ਸਮਝ ਆਉਂਦੀ ਉਹ ਐਨੀ ਟਾਈਮ ਸਾਨੂੰ ਮੈਸੇਜ ਕਰ ਸਕਦਾ, ਕਾਲ ਕਰਕੇ ਪਤਾ ਕਰ ਸਕਦਾ ਕੀ ਚੀਜ਼ ਹੈ ਕੀ ਨਹੀਂ, ਕਿਉਂਕਿ ਐਕਚੁਅਲ ਪੂਰਾ ਪ੍ਰੋਪਰਲੀ ਗਿਆਨ ਹਰੇਕ ਨੂੰ ਆਉਣਾ ਚਾਹੀਦਾ। ਕਈ ਵਾਰੀ ਆਪਾਂ ਪੜ੍ਹ ਲੈਂਦੇ ਹਾਂ, ਠੀਕ ਹੈ, ਪੜ੍ਹ ਕੇ ਉਹਨੂੰ ਪੰਨਾ ਪਲਟਦਾ, ਉਹਦਾ ਕੋਈ ਫਾਇਦਾ ਨਹੀਂ ਹੈ ਪੜ੍ਹਨ ਦਾ ਵੀ, ਜਦ ਤੱਕ ਆਪਾਂ ਨੂੰ ਇੱਕ ਇੱਕ ਮੀਨਿੰਗ ਉਹਦਾ ਕੋਈ ਸਮਝ ਨਾ ਆਵੇ। ਦਿਨੇਸ਼ ਜੀ ਦਾ ਨੰਬਰ ਮੈਂ ਗਰੁੱਪ 'ਚ ਤੁਹਾਨੂੰ ਸੈਂਡ ਕਰਦਾ ਸਾਰਿਆਂ ਨੂੰ, ਅਤੇ ਉਹ ਜਿਹੜਾ ਆਪਣੇ ਵਾਈਟ ਬੋਰਡ ਦੇ ਉੱਤੇ ਜਾਂ ਉਹਨਾਂ ਉੱਤੇ ਡਿਸਪਲੇ ਜ਼ਰੂਰ ਕਰ ਦਿਓ, ਕਿ ਜੇਕਰ ਤੁਹਾਨੂੰ ਪੜ੍ਹਨ ਦੇ ਵਿੱਚ ਕੋਈ ਵੀ ਕਿਸੇ ਦੀ ਪਰੇਸ਼ਾਨੀ ਆ ਰਹੀ ਹੈ ਤਾਂ ਇਸ ਨੰਬਰ 'ਤੇ ਕੰਟੈਕਟ ਕਰੋ। ਦਿਨੇਸ਼ ਜੀ ਆਪ ਗੱਲ ਕਰਕੇ ਜਾਂ ਮਾਤਾ ਜੀ ਗੱਲ ਕਰਕੇ ਤੁਹਾਨੂੰ ਸਮਝਾ ਦੋਗੇ, ਕਿ ਜਾਂ ਬੱਚਿਆਂ ਨੂੰ ਸਮਝਾ ਦਿਓ, ਡਾਇਰੈਕਟ ਗੱਲ ਕਰੋਗੇ।